पिछे दूर तक बहुत गड्डी बड़ी गिनती दे विच खड़े हो साड़ी आमद दे विच बड़े उत्साह दे नाल तुसी कठे होए हो। तीन चार दिन होए है जाते मेरा नाम पार्टी ने थानू पूछ के डिक्लेयर करिया मुख्यमंत्री दे चेहरे वास्ते ताते लोग रैलियां च आया हुंदे जिस तरह ब्याह चले हुंदे है सारे आदे विच बहुत जोश है ते आम आदमी पार्टी और अकालियां दियां प्रोग्रामां च इस तरह लोग जांदे है जिस तरह भोग पर चले हुंदे है इन्हां दा भोगां दे सलोक शुरू हो गए है ते 20 तरीक नूं ਤੁਸੀਂ ਸੰਦੂਕੜੀਆਂ ਦੇ ਵਿੱਚ ਇਹਨਾਂ ਵਾਲਾ ਕੰਮ ਜਾ ਕਰ ਦੇਣਾ ਤੇ ਕਾਂਗਰਸ ਪਾਰਟੀ ਨੂੰ ਤੁਸੀਂ ਅੱਗੇ ਲੈ ਕੇ ਆ ਰਹੇ ਹੋ ਤੁਹਾਡੇ ਚਿਹਰੇ ਦੱਸਦੇ ਆ ਤੁਹਾਡਾ ਉਤਸ਼ਾਹ ਦੱਸਦਾ ਮੈਂ ਇੱਕ ਗੱਲ ਤੇ ਬਹੁਤ ਹੈਰਾਨ ਹੈ ਭਲਾਈਪੁਰ ਵਰਗਾ ਸ਼ਰੀਫ ਆਦਮੀ ਰਾਜਨੀਤੀ 'ਚ ਕਿਸ ਤਰ੍ਹਾਂ ਫਿਰਦਾ ਮੈਨੂੰ ਸਮਝ ਨਹੀਂ ਆਈ ਸੰਤੋਖ ਸਿੰਘ ਭਲਾਈਪੁਰ ਜੀ ਜਿੰਦਾਬਾਦ ਸੰਤੋਖ ਸਿੰਘ ਭਲਾਈਪੁਰ ਜੀ ਜਿੰਦਾਬਾਦ ਬਹੁਤ ਹੀ ਨੇਕ हॉस्पिटल बनाना चाहता है हर गल हल्के दी डिवेलपमेंट दी करदा है आम लोगों के बीच रहने वाला है गरीब घर के बीच जमे है गरीब घर के बीच पलिया है गरीबी देखी है मैं ये नहीं समझ आती कि आम आदमी पार्टी लेके आना चाहते हैं आम आदमी वाले कि उन्होंने आम आदमी है केजरीवाल है सब तो बड़े होटल के रहा है अमृतसर आके जलंधर आके ते उतर के थ्री व्हीलर च बैठ जाता फिर कहता मैं आम आदमी बन गया इन्हां दे 50 कैंडीडेट तो ज्यादा ऐसे कैंडीडेट है जेड़े या अकालियां चो आए या कांग्रेस चो आए या बीजेपी चो आए है या दूसरी पार्टी छड़ के इन्हां दी रलते है उपर नूं इक छड़ी घुमाउंदे आ जादू दी फिर ओह दुद्ध धोता भी हो जाता आम आदमी भी बन जाता है ते उन्हें टिकट दे देंगे असल दे विच इह वख-वख पार्टियां चो रिजैक्ट करे हुए लोगों का एक लोटू टोला है जिहदा सरदार दिल्ली का मुख्यमंत्री है केजरीवाल पहला बड़े बोर्ड लाए एक मौका केजरीवाल नूं जद लोगों ने पैर नहीं लगन दिते हुण लिख लिया एक मौका केजरीवाल अते भगवंत मान नूं उन्हें अपने आला भी जोड़ लिया भौंदू करने आ पे राज सत्कार योग वीरो तुसी समझदार बंदे हो पंजाबी एक गल समझण वाली है केजरीवाल हरियाणे का रहने वाला है दिल्ली का मुख्यमंत्री है दोवें राज्यां दे विच उहदा फायदा उहदा इंटरस्ट है दोनों राज्यां दे नाल साडे पंगे है साढ़े नाल एस वाई एल का पंगा है साढ़े नाल चंडीगढ़ का पंगा है साढ़े नाल पंजाबी बोलते इलाकों का पंगा है साडा पानी लेना चाहते हैं केजरीवाल ने दिल्ली हाई कोर्ट सुप्रीम कोर्ट के विच एविडेंट दिता है कि पंजाब का पानी एस वाई एल नाल दिल्ली या हरियाणा आना चाहिए इत्थे आके गल्लां होर उत्थे जाके होर दिल्ली दे विच पंजाबी बोली बंद कर रहे हैं पढ़ाउणी दिल्ली दे विच सब तो पहला केजरीवाल ने ये जिहड़े किसानी दे कानून बने सी काले कानून जिन्हां नूं कहिंदे
हुण तां इह केंद्र सरकार नहीं चकते, लेकिन सब तो पहला जे एक राज ने इन्हां नूं लागू करिया तां उह दिल्ली सरकार है जिहदा मुख्यमंत्री केजरीवाल है। इन्होंने विधानसभा विच पास करके ਇਹ ਕਿਸਾਨਾਂ ਦੇ ਕਾਲੇ ਕਾਨੂੰਨਾਂ ਨੂੰ ਪਾਸ ਕਰਕੇ ਲਾਗੂ ਕਰਿਆ ਦਿੱਲੀ ਚ। ਪੰਜਾਬ ਦੀ ਵਿਧਾਨ ਸਭਾ ਨੇ 2 ਵਾਰ ਕਾਲੇ ਕਾਨੂੰਨਾਂ ਨੇ ਰੱਦ ਕਰਿਆ। ਪੰਜਾਬ ਪੰਜਾਬੀਆਂ ਦਾ, ਪੰਜਾਬੀ ਹੀ ਇਹਦੀ ਸਹੀ ਸੋਚ ਰੱਖ ਸਕਦੇ ਹੈ। ਇਹ ਦਿੱਲੀ ਦੇ ਮੁੱਖ ਮੰਤਰੀ, ਹਰਿਆਣੇ ਦਾ ਜਿਹੜਾ ਰਹਿਣ ਵਾਲਾ ਹੈ, ਜਿਹਦਾ ਸਾਡਾ ਪੈਰ ਪੈਰ ਦੇ ਨਾਲ ਵਿੱਚ ਹੈ, ਇਹ ਸਾਡੀ ਖੈਰ ਨਹੀਂ ਮਨਾਏਗਾ, ਬਹੁਤ ਬੜਾ ਨੁਕਸਾਨ ਕਰ ਦੇਗਾ। ਭਗਵੰਤ ਮਾਨ ਇੱਕ ਰਬੜ ਦੀ ਸਟੈਂਪ ਹੈ, ਅਨਪੜ੍ਹ ਬੰਦਾ ਹੈ, 12ਵੀਂ ਚ 3 ਸਾਲ ਲਾਏ ਹੈ, ਉਹਦਾ ਐਫੀਡੈਮ ਦੇਖ ਲਓ ਪੜ੍ਹਾਈ ਦਾ, 12ਵੀਂ ਲਿਖਿਆ ਹੋਇਆ ਉਹਦੇ ਵਿੱਚ। ਮੇਰੇ ਪਾਸ ਕੋਈ ਆ ਗਿਆ ਪੱਤਰਕਾਰ, ਕਹਿੰਦਾ ਜੀ ਤੁਸੀਂ ਕਿੰਨੇ ਪੜ੍ਹੇ ਹੋਏ ਹੋ, ਤੁਹਾਡਾ ਐਫੀਡੈਮਿਟ ਲੈ ਕੇ ਆਇਆ ਜਿਹੜਾ ਤੁਸੀਂ ਜਮ੍ਹਾਂ ਕਰਾਇਆ। ਮੈਂ ਕਿਹਾ ਮੈਂ BA ਕੀਤੀ, ਫਿਰ ਲੋਅ ਕੀਤਾ, ਫਿਰ MBA ਕਰ ਲਈ, ਉਸ ਤੋਂ ਬਾਅਦ MA ਕਰੀ, ਹੁਣ PhD ਕਰ ਰਿਹਾ, ਹੁਣ ਵੀ ਪੜ੍ਹ ਰਿਹਾ। ਮੈਂ ਕਿਹਾ ਹੋਰ ਕਿਸੇ ਦਾ ਵੀ ਦੇਖਿਆ? ਕਹਿੰਦਾ ਭਗਵੰਤ ਮਾਨ ਦਾ ਦੇਖਿਆ। ਮੈਂ ਕਿਹਾ ਕਿੰਨਾ ਪੜ੍ਹਿਆ ਵਾ? ਕਹਿੰਦਾ 12 ਪੜ੍ਹਿਆ ਜੀ, 12ਵੀਂ 'ਚ 3 ਸਾਲ ਲਾਏ, ਉਸ ਤੋਂ ਬਾਅਦ ਕੋਈ ਪੜ੍ਹਾਈ ਨਹੀਂ। ਇਹ ਬੰਦੇ ਦੇ ਅੰਗੂਠੇ ਲਵਾ ਕੇ ਕਿਆ ਲਿਖ ਲਵੇ ਉਹ ਕੇਜਰੀਵਾਲ, ਆਪਾਂ ਨੂੰ ਸਮਝ ਨਹੀਂ ਆਉਣੀ। ਨੁਕਸਾਨ ਹੋ ਜਾਏਗਾ ਪੰਜਾਬ ਦਾ, ਤੇ ਦਿੱਲੀ ਦਾ ਮੁੱਖ ਮੰਤਰੀ, ਪੰਜਾਬ ਦਾ ਸਾਰਾ ਕੁਛ ਕਰਨ ਵਾਲਾ ਕਰਤਾ ਧਰਤਾ ਬਣੇਗਾ। ਆਹ ਹੁਣ ਤੁਹਾਡੇ ਐਸੇ ਜਗ੍ਹਾ ਦੇ ਵਿੱਚ ਆਹ ਪਿੱਛੇ ਬੋਰਡ ਲੱਗਿਆ ਵਾ, ਉਹਦੇ ਉੱਪਰ ਲਿਖਿਆ ਵਾ ਐਤਕੀ ਨਹੀਂ ਖਾਣਾ ਧੋਖਾ, ਐਤਕੀ ਦੇਣਾ ਕੇਜਰੀਵਾਲ ਨੂੰ ਪਹਿਲਾਂ ਅਤੇ ਭਗਵੰਤ ਮਾਨ ਨੂੰ ਮੌਕਾ। ਕੇਜਰੀਵਾਲ ਹਰ ਜਗ੍ਹਾ ਪਹਿਲਾਂ ਹੈ, ਸਾਡਾ ਰਾਜ ਦੂਜੇ ਹੱਥਾਂ ਚਲੇ ਜਾਣਾ। ਝੂਠੇ ਇੰਨੇ, ਹਰ ਗੱਲ ਨੂੰ ਝੂਠ ਪਰ ਖੜੀ ਕਰ ਰਹੇ ਹੋ, ਹਰ ਗੱਲ ਦੇ ਵਿੱਚ ਝੂਠ ਔਰ ਸ਼ੜਿਅੰਤਰ ਹੈ, ਦੱਬਣਾ ਚਾਹੁੰਦੇ ਹਰ ਗੱਲ ਦੇ ਵਿੱਚ। ਹੁਣ 3-4 ਦਿਨਾਂ ਤੇ ਭਗਵੰਤ ਮਾਨ ਜਾਂ ਤਾਂ ਪੜ੍ਹਨਾ ਨਹੀਂ ਆਉਂਦਾ ਜਾਂ ਨਸ਼ੇ ਦੇ ਵਿੱਚ ਕੁਛ ਨਾ ਕੁਛ ਬੋਲ ਜਾਂਦਾ ਹੈ, ਕਿਉਂਕਿ ਪਤਿੰਦਰ ਪੀ ਵੀ ਸਵੇਰੇ ਹੀ ਲੈਂਦਾ ਹੈ। ਕੈਪਟਨ ਦਾ ਕੰਮ 4 ਵਜੇ ਸ਼ੁਰੂ ਹੁੰਦਾ ਹੈ, ਇਹਦਾ ਕਈ ਵਾਰ ਤਾਂ ਸਵੇਰੇ ਸ਼ੁਰੂ ਹੋ ਜਾਂਦਾ ਹੈ। ਪਾਰਲੀਮੈਂਟ ਦੇ ਵਿੱਚ ਇਹਦੇ ਨਾਲ ਜਿਹੜਾ MP ਬੈਠਦਾ ਜੀ ਖਾਲਸਾ ਜੀ, ਇਹਨਾਂ ਦੀ ਉਹ ਪਾਰਟੀ ਦਾ, ਉਹਨੇ ਲਿਖ ਕੇ ਦੇਤਾ, ਕਹਿੰਦਾ ਜੀ ਮੇਰੇ ਨਾਲ ਭਗਵੰਤ ਮਾਨ ਬੈਠਦਾ ਸਪੀਕਰ ਸਾਹਿਬ, ਇਹਦੀ ਸੀਟ ਬਦਲੋ ਜਾਂ ਮੇਰੀ ਬਦਲੋ। ਸਵੇਰੇ ਸਵੇਰੇ ਹੜਵਾਰ ਮਾਰਨੀ ਹੁੰਦੀ, ਮੇਰੇ ਬੈਠ ਨਹੀਂ ਹੁੰਦਾ। ਇਹੋ ਜਿਹੇ ਬੰਦਿਆਂ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਹੋ? ਆ ਹੁਣ ਅਨਪੜ੍ਹਤਾ ਦੇ ਵਿੱਚ ਮੈਂ ਲਿਖਿਆ ਕਿ ਮੇਰੀ ਜਾਇਦਾਦ 1,16,00,000 ਦੀ ਹੈ, 1,16,90,000 ਕੁਛ ਲਿਖੀ। ਇਹ ਕਹਿਣ ਲੱਗ ਗਿਆ ਚੰਨੀ ਤਾਂ ਬਹੁਤ ਬੜਾ ਅਮੀਰ ਆਦਮੀ ਹੈ, ਇਹਦੀ ਜਾਇਦਾਦ 1,69,00,000 ਰੁਪਏ ਦੀ ਹੈ। ਲੈ ਆ ਭਗਵੰਤ ਮਾਨ ਹੈ, ਕਰ ਲਓ ਕੀ ਨੂੰ ਭਾਂਡਾ, ਬਣਾ ਲਓ ਮੁੱਖ ਮੰਤਰੀ। 1,16,90,000 ਨੂੰ 1,69,00,000 ਬਣਦਾ, ਤੇ ਸਾਰੇ ਸਟੇਜਾਂ ਪਰ ਗਾਈ ਜਾ ਰਿਹਾ, ਇਹ ਤਾਂ ਬਹੁਤ ਬੜਾ ਅਮੀਰ ਆਦਮੀ ਹੈ। ਮੈਂ ਭਗਵੰਤ ਮਾਨ ਨੂੰ ਕਹਿੰਦਾ ਮੇਰੀ ਪ੍ਰੋਪਰਟੀ ਸਾਰੀ ਤੈਨੂੰ ਦਿੰਦਾ, ਜਿਹੜੀ ਮੇਰੇ ਔਰ ਮੇਰੀ ਘਰਵਾਲੀ ਦੇ ਨਾਮ ਹੈ, ਤੂੰ ਆਪਣੀ ਮੈਨੂੰ ਅੱਧੀ ਉਹਦੇ ਦੇ, ਮੈਨੂੰ ਇੰਨੀ ਬਹੁਤ ਹੈ, 25 ਕਿੱਲੇ ਉਹਦੇ ਕੋਲ ਹੈ, ਮੇਰੇ ਭਾਈ ਤਾਂ 60 ਵੀ ਨਹੀਂ, ਤੇ ਮੈਨੂੰ ਕਹਿ ਰਿਹਾ 170,00,000 ਦਾ ਮਾਲਕ ਹੈ। ਸੋ ਇਹੋ ਜਿਹੇ ਝੂਠ ਦੇ ਵਪਾਰੀ ਜੇ ਪੰਜਾਬ ਦੇ ਰਾਜਨੀਤਿਕ ਨੇਤਾ ਬਣਨਗੇ ਤਾਂ ਕਿਸ ਤਰੀਕੇ ਨਾਲ ਪੰਜਾਬ ਚੱਲੇਗਾ? ਸਤਿਕਾਰਯੋਗ ਵੀਰੋ, ਕੇਜਰੀਵਾਲ ਪੈਰ ਪੈਰ ਪਰ ਮਾਫੀ ਮੰਗਦਾ, ਪਹਿਲਾਂ ਪੂਰੇ ਐਲੀਗੇਸ਼ਨ ਲਗਾਉਂਦਾ, ਬਾਅਦ ਦੇ ਵਿੱਚ ਗੋਡੇ ਟੇਕ ਕੇ ਮਾਫੀ ਮੰਗ ਲੈਂਦਾ, ਗਡਕਰੀ ਤੋਂ ਮੰਗੀ। ਆ ਜਿਹੜਾ ਇੱਥੇ ਫਾਈਨਾਂਸ ਮਿਨਿਸਟਰ ਆ ਕੇ ਲੜਿਆ ਸੀ ਅੰਮ੍ਰਿਤਸਰ ਤੇ, ਜੇਤਲੀ ਤੋਂ ਮੰਗੀ, ਮਜੀਠੀਓ ਤੋਂ ਮਾਫੀ ਮੰਗੀ ਗੋਡੇ ਟੇਕ ਕੇ, ਤੇ ਆਪਾਂ ਨੇ ਨਸ਼ਿਆਂ ਦੇ ਵਪਾਰੀ, ਪੰਜਾਬ ਦੀਆਂ ਕੁੱਖਾਂ ਨੂੰ ਗਾੜਨ ਵਾਲੇ, ਨੌਜਵਾਨੀ ਦਾ ਘਾੜਨ ਵਾਲੇ ਮਜੀਠੀਏ ਤੇ ਪਰਚਾ ਦਿੱਤਾ।
जमानत नहीं दिती, हाई कोर्ट ने जमानत नहीं दिती, सब तो बड़ी अदालत सुप्रीम कोर्ट ने परचे नूं मान लिया, जमानत नहीं दिती, मां दे पुत नूं 22 तरीक नूं पेश होना पैना, जाके थाने च अरेस्ट पैना कर पैनी है, सिर्फ आ 10-15 दिन इलेक्शन लड़न वास्ते दित्ते आ नूं, उसके बाद जो पंजाब दी जवानी दा कांड करिया उहदा हिसाब इहनूं थाने विच जाके अरेस्ट करके इस तो पुलिस लेगी ते पंजाब दी सरकार लेगी, पंजाब दे लोक लेणगे। ਸਤਿਕਾਰਯੋਗ ਵੀਰੋ, 111 ਦਿਨ ਮਿਲੇ ਹੈ, 111 ਦਿਨਾਂ ਦੇ ਵਿੱਚ ਤੁਹਾਡੇ ਬਿਜਲੀ ਦੇ ਬਕਾਏ ਮਾਫ ਕਰਤੇ, 1500 ਕਰੋੜ ਰੁਪਈਆ ਲੋਕਾਂ ਦੇ ਘਰਾਂ ਦੇ ਵਿੱਚ ਗਿਆ ਹੈ, ਬਿਜਲੀ ਦੇ ਬਕਾਏ ਤੁਹਾਨੂੰ ਸਾਰੇ ਮਾਫ ਕੀਤੇ ਹੈ, 3 ਰੁਪਈਏ ਬਿਜਲੀ ਦਾ ਰੇਟ ਘਟਾਤਾ, ਹੁਣ ਤੁਹਾਡੇ ਜਿਹੜੇ ਬਿੱਲ ਆਉਂਦੇ ਹੈ ਉਹਦੇ ਵਿੱਚ ਰੇਟ ਘੱਟ ਕੇ ਲੱਗ ਰਿਹਾ, ਨਾਲ ਲਿਖਿਆ ਵਾ ਪੁਰਾਣੇ ਰੇਟਾਂ ਨਾਲ ਇੰਨਾ ਬਿੱਲ ਆਉਣਾ ਸੀ, ਨਵਿਆਂ ਦੇ ਨਾਲ ਇੰਨਾ ਆਇਆ, ਹਰ ਘਰ ਨੂੰ 1000, 2000, 4000, 10000 ਦਾ ਫਾਇਦਾ ਹੋ ਰਿਹਾ, ਪੈਟਰੋਲ 10 ਰੁਪਈਏ ਸਸਤਾ ਕੀਤਾ, ਤੁਸੀਂ ਤੇਲ ਪਵਾਉਣ ਜਾਓ 10 ਲੀਟਰ ਪਵਾਓ ਤੁਹਾਨੂੰ ਮੌਕੇ ਬੜੇ 100 ਰੁਪਈਆ ਵੱਜਦਾ, ਡੀਜ਼ਲ ਦਾ ਡਰੰਮ ਭਰਾਉਣ ਚਲੇ ਜਾਓ 5 ਰੁਪਈਏ ਲੀਟਰ ਸਸਤਾ ਕਰਿਆ, ਡਰੰਮ ਭਰਾਓ 1000 ਰੁਪਈਆ ਵੱਜਦਾ, ਤੁਹਾਡੇ ਪਾਣੀ ਦੇ ਬਿੱਲ ਜਿਹੜੇ ਘਰਾਂ ਦੇ ਆਉਂਦੇ ਸੀ ਹੁਣ ਤੁਸੀਂ ਪੁਰਾਣੇ ਜਪਕਾਏ ਜਮ੍ਹਾਂ ਨਹੀਂ ਕਰਾਉਣੇ, ਕਾਨੂੰਨ ਬਣਾ ਕੇ ਮਾਫ ਕੀਤੇ ਹੈ, ਅੱਗੇ ਨੂੰ ਸਿਰਫ 50 ਰੁਪਈਆ ਹੀ ਕਰਨਾ ਜਿਹੜਾ 160 ਰੁਪਈਏ ਆਉਂਦਾ ਸੀ, ਤੁਹਾਡੇ ਪਿੰਡਾਂ ਦੀਆਂ ਪਾਣੀ ਦੀਆਂ ਟੈਂਕੀਆਂ ਉਹਨਾਂ ਦਾ ਕਿਸੇ ਦਾ 10 ਲੱਖ ਖੜਾ ਸੀ, ਕਿਸੇ ਦਾ 50 ਲੱਖ, ਕਿਸੇ ਦਾ ਕਰੋੜ, ਸਾਰੇ ਪਰ ਲੀਕ ਮਾਰਤੀ ਹੈ, 1250 ਕਰੋੜ ਰੁਪਈਆ ਪਿੰਡਾਂ ਦਾ ਮਾਫ ਹੋਇਆ, ਪਾਣੀ ਦੀ ਟੈਂਕੀਆਂ ਦਾ ਜਿਹੜਾ ਮੋਟਰ ਦਾ ਬਿੱਲ ਹੈ। ਹੁਣ ਤੁਸੀਂ ਆਪਣੇ ਸਰਪੰਚ ਤੇ ਪੁੱਛਿਓ ਜਾ ਕੇ ਕਿ ਇਸ ਮਹੀਨੇ ਪਾਣੀ ਦੀ ਟੈਂਕੀ ਦਾ ਬਿੱਲ ਕਿੰਨਾ ਆਇਆ, ਤੁਹਾਨੂੰ ਦੱਸੂਗਾ 0 ਆਇਆ ਹੈ, ਅੱਗੇ ਨੂੰ ਆਉਣ ਵਾਲੀ ਬਿੱਲ ਕਦੇ ਵੀ ਪਾਣੀ ਦੀ ਟੈਂਕੀ ਦਾ ਮਾਫ ਕਰਦੇ ਆ, ਫ੍ਰੀ ਕਰਦੇ ਆ। ਜਿਸ ਤਰ੍ਹਾਂ ਖੇਤਾਂ ਦੀਆਂ ਮੋਟਰਾਂ ਦੇ ਬਿੱਲ ਮਾਫ ਹੈ, ਇਸੇ ਤਰ੍ਹਾਂ ਜਿਹੜੀ ਤੁਹਾਨੂੰ ਪਾਣੀ ਦੀ ਟੈਂਕੀ ਪਾਣੀ ਦਿੰਦੀ ਹੈ ਉਹਦੇ ਪਰ ਜਿਹੜੀ ਬਿਜਲੀ ਦੀ ਮੋਟਰ ਲੱਗੀ ਵੀ ਹੈ ਬਿਜਲੀ ਦਾ ਬਿੱਲ ਜਿਹੜਾ ਆਉਂਦਾ ਉਹ ਵੀ ਮਾਫ ਕਰਤਾ, ਰੇਤਾ ਖੱਡ ਪਰ 5.5 ਰੁਪਏ ਬਿੱਲ ਵਿਕਣ ਲਗਾਤਾ ਜਿਹੜਾ 22 ਰੁਪਏ ਵਿਕਦਾ ਸੀ ਖੱਡ ਪਰ, ਵੱਡੇ ਵੱਡੇ ਫੈਸਲੇ ਲਏ 111 ਦਿਨਾਂ ਦੇ ਵਿੱਚ, 150 ਐਸਾ ਫੈਸਲਾ ਲਿਆ ਜਿਹੜਾ ਆਮ ਲੋਕਾਂ ਨੂੰ ਫਾਇਦਾ ਦੇ ਰਿਹਾ, ਸੁਸਾਇਟੀਆਂ ਦੇ ਕਰਜ਼ੇ ਮਾਫ ਕੀਤੇ, ਹਰ ਉਹ ਫੈਸਲਾ ਲਿਆ ਜਿਹੜਾ ਸਾਰੇ ਵਰਗਾਂ ਨੂੰ ਫਾਇਦਾ ਦੇ ਰਿਹਾ, ਕਿਸੇ ਇੱਕ ਵਰਗ ਨੂੰ ਨਹੀਂ, ਬਿਜਲੀ ਦੇ ਬਿੱਲ ਸਾਰੇ ਵਰਗਾਂ ਦੇ ਮਾਫ ਹੋਏ, ਪਾਣੀ ਸਭ ਦਾ ਮਾਫ ਹੋਇਆ, ਪਾਣੀ ਦੇ ਸਭ ਦੇ ਰੇਟ ਘਟੇ, ਬਿਜਲੀ ਦੇ ਸਭ ਦੇ ਰੇਟ ਘਟੇ, ਪਾਣੀ ਦੀਆਂ ਟੈਂਕੀਆਂ ਸਾਰਿਆਂ ਵਾਸਤੇ ਹੈ, ਹਰ ਗੱਲ ਹਰ ਬੰਦੇ ਨੂੰ ਫਾਇਦਾ ਦਿੱਤਾ। ਤੇ ਅੱਗੇ ਵਾਸਤੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਮੈਂ ਆਪ ਗਰੀਬ ਘਰ ਚ ਪੈਦਾ ਹੋਇਆ, ਸਾਡੇ ਥੱਲੇ ਵੀ ਕੱਚਾ ਸੀ ਉੱਪਰ ਵੀ ਕੱਚਾ ਸੀ, ਇਸ ਕਰਕੇ 6 ਮਹੀਨੇ ਦੇ ਅੰਦਰ ਅੰਦਰ ਪੰਜਾਬ ਦੇ ਵਿੱਚ ਕਿਸੇ ਦੀ ਕੱਚੀ ਛੱਤ ਨਹੀਂ ਰਹਿਣ ਦੇਣੀ ਤੇ ਨਾ ਹੀ ਕੱਚਾ ਫਰਸ਼ ਲਗਾਉਣ ਰਹਿਣ ਦੇਣਾ, ਪੱਕੇ ਮਕਾਨ ਕਰਕੇ ਚਰਨਜੀਤ ਚੰਨੀ ਦਊਗਾ। ਤੇ ਮੈਂ ਗਰੀਬ ਪਰਿਵਾਰ ਚ ਹੋ ਕੇ ਪੜਿਆ, ਬਿਨਾਂ ਪੜ੍ਹਾਈ ਤੇ ਗਰੀਬੀ ਨਿਕਲ ਨਹੀਂ ਸਕਦੀ, ਨਾ ਕਿਸਾਨ ਦੀ, ਨਾ ਕਿਸੇ ਮਜ਼ਦੂਰ ਦੀ, ਨਾ ਕਿਸੇ ਗਰੀਬ ਦੀ, ਉਹਦੇ ਵਾਸਤੇ ਪੜ੍ਹਾਈ ਦੇਣੀ ਜ਼ਰੂਰੀ ਹੈ। ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰ ਰਿਹਾ ਕਿ ਪੰਜਾਬ ਦੇ ਵਿੱਚ ਪੜ੍ਹਾਈ ਮੁਫ਼ਤ ਕਰਨੀ ਹੈ, ਸਰਕਾਰੀ ਸਕੂਲਾਂ ਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਪੜ੍ਹਾਈ ਦੇਣੀ ਹੈ, ਵਧੀਆ ਕੁਆਲਿਟੀ ਦੀ ਪੜ੍ਹਾਈ, ਤੇ ਨਾਲ ਨਾਲ ਜਿਸ ਤਰ੍ਹਾਂ SC ਸਕਾਲਰਸ਼ਿਪ ਮਿਲਦਾ, ਵਜ਼ੀਫਾ ਮਿਲਦਾ ਸ਼ਡਿਊਲ ਕਾਸਟ ਬੱਚਿਆਂ ਨੂੰ, ਉਹਨੂੰ ਤਕੜਾ ਕਰਨਾ, ਨਾਲ ਪਿਛੜੇ ਵਰਗ ਦੇ ਜਿਹੜੇ BC ਭਰਾ ਹੈ ਉਹਨਾਂ ਵਾਸਤੇ ਵੀ ਵਜ਼ੀਫਾ ਸਕੀਮ ਚਲਾਉਣੀ ਹੈ, ਤੇ ਨਾਲ ਨਾਲ ਗਰੀਬ ਗਰੀਬ ਹੁੰਦਾ, ਮਿਡਲ ਕਲਾਸ ਮਿਡਲ ਕਲਾਸ ਹੁੰਦੀ, ਚਾਹੇ ਕਿਸੇ ਬਰਾਦਰੀ ਦੀ ਹੋਵੇ, ਕਿਸੇ ਧਰਮ ਦੀ ਹੋਵੇ, ਇਸ ਕਰਕੇ ਜਨਰਲ ਕੈਟਾਗਰੀ ਦਾ ਸਕਾਲਰਸ਼ਿਪ ਸਕੀਮ ਵੀ ਚਲਾਉਣੀ ਹੈ।
जनरल कैटागरी के गरीब ते मिडिल क्लास के जिहड़े बच्चे है उन्हां वास्ते भी वजीफा स्कीम चलाउणी है ताकि वह भी फ्री पढ़न। ये सरकार की जिम्मेवारी होगी उन्होंने भी पढ़ाना ते नौकरियां दवाउणा। मैं नौजवानों नूं नौकरियां लवाउण आया है, उन्हां दा रुजगार खिलाउण आया है, ते नाल नाल एक गल होर है कि सेहत सहूलत सरकार की जिम्मेवारी होंदी। सेहत दे बीमारी दे पैसे लेना सरकार दा धर्म नहीं है। हस्पतालां दे विच फ्री इलाज करना ये वेलफेयर स्टेट की ड्यूटी होंदी है। इस करके सेहत सहूलत भी फ्री करनी है। जे किसी ने गरीब ने गुर्दे का ऑपरेशन कराना है नहीं करा पा रहा, अख का ऑपरेशन कराना नहीं करा पा रहा, मैं अपने इलाके 10,000 फ्री ऑपरेशन कराए अखा के। लेकिन पंजाब दे विच किन्ना मोतिया फिर रहे, किन्ने लोगों के गुर्दे खराब हुए, किन्निया नूं बीमारियां है वो इलाज नहीं करा पा रहे, इलाज तो बिना मर रहे। उहदी जिम्मेवारी सरकार चकेगी, उन्हां दा इलाज सरकार करा के देगी, ये मैं थोड़े नाल वादा कर रहा। सो सत्कारयोग वीरो, मेरा बड़ा प्यार है भलाई परजी नाल। पिछली बार मैं इत्थे साइकिल यात्रा लेके आया सी, उदों ही मैं देख लिया सी कि इस बंदे च लोगों की सेवा करन दा कण है, इनू मौका मिलना चाहिए। इस बार मैं थोनों बेनती करना, पिछली बार तुसी इनू वोटां पा के MLA चुने।